ਆਪਾਂ ਤਾਂ ਬਈ ਮੰਨ ਲਿਆ ਮਫਲਰ ਮੂੰਹ ਤੇ ਬਾਹਲੀ ਠੰਡ ਚੱਕ ਰਹੀ ਆ ਯਾਰ ਅੱਜ ਤਾਂ -50 ਦੇ ਵਿੱਚ ਟੈਂਪਰੇਚਰ ਹੋਣ ਕਰਕੇ ਸਾਰਾ ਕੁਝ ਫ੍ਰੀਜ਼ ਹੋਇਆ ਪਿਆ ਦੇਖੋ ਟਾਇਰ ਨਾ ਬਾਈ 에ਅਰਬੈਗ ਚੱਕ ਹੋ ਰਿਹਾ ਕੁਝ ਨਹੀਂ ਹੋ ਰਿਹਾ ਨਾ ਹਿਲਦਾ ਟਰੱਕ ਦੇਖੋ ਐ ਜੰਮਿਆ ਪਿਆ ਬਾਈ ਮੈਂ ਤੁਹਾਨੂੰ ਠੰਡ ਦਿਖਾਉਣਾ ਬਾਈ ਉਰੇ ਕਿੰਨੀ ਆ ਦੇਖੋ ਆ ਨਾਲ ਲੱਗੀ ਹੋਈ ਸੀ ਨਾ ਸ਼ੀਸ਼ੇ ਤੇ ਸ਼ੀਸ਼ਾ ਜ਼ਿਆਦਾ ਠੰਡਾ ਦੇਖੋ ਅੱਧੀ ਬਰਫ਼ ਬਣੀ ਪਈ ਅੱਧਾ ਪਾਣੀ ਬਣਿਆ ਪਿਆ ਉਹ ਬਾਈ ਮਿੱਤਰੋ ਲਾਈਏ ਯੇ ਚਲੋ ਬਾਈ ਡਨ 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 ਮੰਮੀ ਨੇ ਕਹਿਣਾ ਕਰੇ ਸਾਡੇ ਨਾਲ ਸਿਲੰਡਰ ਨਹੀਂ ਚਗਾਇਆ ਉਰੇ ਚੱਕੀ ਫਿਰਦਾ तो हाँ जी मित्रों की हाल चाल थोड़ा ठीक ठाक बई रात के 12 बजे का मैं इतने खड़ा तो इस टाइम टाइम देख लो 9:13 हो गए मतलब पूरे 9 घंटे हो गए मैं अपने कंपनी के यार्ड के खड़े नूं रात बई मैं आया ट्रेलर चक्कन ठीक है आह वाला ट्रक अपने को ट्रक है 224 नंबर अच्छ तो मैं आह वाला ट्रेलर चक्कन आया इदियां ब्रेक भी फ्रीज तो टायर भी फ्रीज दोनों चीज़ा फ्रीज आ बई बहुत मत्था मारिया मैं रात 2-3 घंटे मरी गया सवेर के 3-4 बजे तक लग्या रहा कोई हल नहीं बनया तो हूँ बई मकैनिक आऊगा उही करूँगा ठीक तो मैं थोड़ा टैंपरेचर दिखाना रजाइना के करना अच्छ देखो टैंपरेचर कितने आ इधर आ गया आ खुलिया रजाइना रजाइना के टैंपरेचर बई अच माइनस फील्स लाइक 47 -47 टैंपरेचर आ बई मैं कहता नहीं हूँ वीडियो के भी -50 के टैंपरेचर जाता रजाइना 100 जाता है तो देखो बई टोपी भी लिया पंपैल्स ट्रेलरस वाले की है अपन ट्रक के मिली वह भी पा ली तो जैकटा जूकटा अच्छा मफलर भी कट लिया पूरे 3 साल बाद मैं इंडिया तो लैके आया कदे नहीं पाया तो अच पाया तो ग्लव्स ग्लुव्स भी बई मैं ले आया बहुत औखा बई बहुत ज्यादा ठंड आ उदन परसों एडमिंटन सगा मैं मेरिया 3 उंगलियां बई सच्ची कहना बहुत दुख रही हजे तक भी कम नहीं कर रही सही तरीके इन्नी क ज्यादा ठंड आ मैं चलो ग्लव्स ग्लुव्स पा ही रखने तो हूँ आप बई थोड़ा मैं बाहर जाके दिखा पहला मैं सैट जहा कर लवा ठीक है फिर ग्लव्स पा के तुम बाहर लेके चलता दिखाने भी ट्रेलर का की हालत हुई है तो आप अच्छ चलिए भाई एडमिंटन ठीक है इतों रजाइना तो बाकी दस्यो वीडियो कि लगी वधिया लगी लाइक करो चैनल में सबसक्राइब करो तो चलो कर दे वीडियो शुरू देखो बई पा लिया आप ग्लव्स हूँ एन सैट आ ओके हो गया काम तो मैं थोड़ा ठंड दिखाना बई उरे कि देखो आ नाल लगी हुई सी ना शीशे से शीशा ज्यादा ठंडा देखो अद्धी बर्फ बनी पी अद्धा पानी बने पाया सोने ने इदा ही रहना वा तो हूँ चलो आज आप बाहर चलीए सो बई मैं रात आया ठीक है आह वाला ट्रेलर पाउन सारा कुछ लाइना लूना लाती मैं सैट करता है ना औखा सौखा बहुत ज्यादा ठंड सी आ भी चकता सारा कुछ तो उस तो बाद बई जो मैं उरे आया उदो मैं देखा मैं देखो बई सारा कुछ फ्रीज होया पाया देखो टायर ना बई 에ਅਰਬੈਗ चैक हो रहा कुछ नहीं हो रहा ना हिलदा ट्रक देखो ऐ जम्मिया पाया बई सुनो उसनू तो हूँ मकैनिक आ गया मैं लगता अंदर उन्होंने मिलते हैं बई कर सैट माड़ा मोटा या जो भी होंगे देखो यार कि ज़्यादा ठंड आ हाथ हूँ मैं एक ग्लव्स पाया एक पाया नहीं वीडियो करके देखो कि सुनो आ बई मैं लगता आ भी बंदा खिंच के लेके आया देखो ट्रेलर ये पहला बई किसी ट्रक के मगर पाया उतों लैके ना खिंच के उरे ले आया उस बाद उन्हें खड़ाता उस बाद सैट नहीं आया तो हूँ आप देखते हैं ठीक है मकैनिक आता उदो करवाने तो फिर तुम सारा कुछ दस दें भी कितना सैट आया ठीक है चलो आज अपना ट्रक बी ए वाला खड़ा परसों का मुंडा अंदर कहता कहता असी खिंचया कहता आ नहीं रहा ट्रक सैट तो हूँ तो कहते काफ़ी चक्कर पैना यहाँ देखने कितना ठीक हो कहते सब तो होया नहीं है कल मकैनिक कहते सो हूँ देखते हैं कि बनता है तो उस तो पहला बी अपनी आह वाली बैन लैके आप टिम तो चलते हैं टिम तो चाह चकी चाह बहुत जरूरी है तुम पता ही अच्छा कर लेंगे अपने तो आ जाओ कहते बैन करो चेक मकैनिक बैन पिछे देखो की कुछ पे चलो चलिए करिए सैट शीशे शीशे साफ इत ही है बई टिम अपने कोल उतो चाह जाके ना क्योंकि मैं रात घर गया नहीं फिर दोबारा मैं इतनी सौ गई ट्रक के ट्रक बई जे राह नहीं चलता आप इदा ही स्टार्ट करके रख देना ट्रक गर्म नहीं हों सा भी ट्रक गर्म नहीं हो बहुत ज्यादा ठंड से रात मैं पहला जाके पर ली ट्रक के सौ गया फिर रात को मुंडे मैंने चार पांच बजे मुंडे ठाल ना के कहते बई यार अभी ट्रक लेके जाना फिर मैं ये आया फिर थोड़ा ही गर्म से फिर मैं ता सौया तो हूँ मैं फिर उठ खड़िया मैं चलो कराइए सैट ता ही जावे एडमिंटन ठीक है चलो चलिए आ जाओ टिम से आह वाली बैन लैके दबी हो जाना इनू बैन देखियो हूँ भाई ये गेर लभी गया मैं गेर गूर कितने गेर यदा भी आ रहा देखो ऐ घूम ए आ बह गया बैग गेर चलिए फिर आ जा भाई मुड़ फिर पिछे नू लैके जाइए तेनों दसो भाई की ट्रक खराब आ मकैनिक नहीं पहुंच चुके ने कहते गरते ट्रेंटो मकैनिक ये रुक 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 हूँ पाना आप ड्राइव दे बी चलो आए तो बई मेरे को एमाजॉन वाली वैन इदा दी सी जो मैं एमाजॉन डिलीवरियां करता ही ना इदा जी सी आप चलते हैं ध्यान नाल हुण बच के देखो बई गड्डिया गुड्डिया का की हाल होया पता नहीं स्टार्ट किदा होणगियां अपनी बई गड्डी खड़ी है दूजे यार्ड दे विच उत्थों खड़ा के आप ट्रक चक के उरे आए रात तो उरे थानू पता आ बड़ा रौला पै गया चलिए चलो चलिए देखो बई उरे नहीं सड़क सड़क साफ होंदियां मेन मेन सड़क ने मैं रात भी देख रहा देखो ला
ਚਿੱਟੀਆਂ ਪਈਆਂ, ਕੋਈ ਸਾਫ਼ ਨਹੀਂ ਕਰਦਾ ਇਹਨਾਂ ਨੂੰ। ਦੇਖੋ ਬਾਈ ਕਿਸੇ ਨੇ ਸਾਫ਼ ਨਹੀਂ ਕੀਤੀ, ਬਟ ਬਰੈਂਪਟਨ ਦੇ ਵਿੱਚ ਐਟਲੀਸਟ ਨਾ ਇਹ ਚੀਜ਼ਾਂ ਸਾਫ਼ ਹੁੰਦੀਆਂ, ਸੜਕਾਂ ਸਾਫ਼ ਹੁੰਦੀਆਂ ਹੈ ਨਾ, ਬਟ ਉਰੇ ਤੁਹਾਨੂੰ ਪਤਾ ਇੱਦਾਂ ਹੀ ਚੱਲਦਾ ਸਿਸਟਮ। ਗੱਡੀ ਪਾਉਂਦੀ ਆ ਗਾਹ ਪੈਣ। ਸਟੇਅਰਿੰਗ ਬਾਈ ਪੂਰਾ ਠੰਡਾ, ਮੈਂ ਇੱਕ ਗਲਵਸ ਪਾ ਹੀ ਲਿਆ, ਮੈਂ ਗਲਵਸ ਪਾ ਕੇ ਰੱਖ ਦਿਆਂ ਤੇ ਆਪਾਂ ਪਹੁੰਚ ਗਏ ਬਾਈ ਟਿਮ ਹੋਟਨਸ। ਕਰੋ ਚੈੱਕ ਬੈਨ, ਆਪਾਂ ਖੜਾ ਦੀ ਉਰੇ ਯੇ ਮੈਨ। ਲੈ ਬਈ ਪਹੁੰਚ ਗਏ ਆ, ਕਹਿੰਦੇ ਮਕੈਨਿਕ ਉਹ ਨਹੀਂ, ਆ ਜਾਓ ਫਿਰ। ਲੈ ਵੀ ਯਟੋ ਪੀ ਲਈ ਆਪਾਂ ਚਾਹ, ਕਹਿੰਦੇ ਚਾਹ ਪੀਤੀ ਆਪਾਂ ਸਟੀਪ ਟੀ ਟ੍ਰਿਪਲ ਟ੍ਰਿਪਲ, ਅਤੇ ਨਾਲ ਸੀਗਾ ਆਪਾਂ ਕਿਹੜਾ ਸੀਗਾ 12 ਗ੍ਰੇਨ ਬੇਗਲ, ਸਵਾਦ ਨਹੀਂ ਲੱਗਿਆ ਬਟ ਚਲੋ ਕੋਈ ਚੱਕਰ ਨਹੀਂ, ਹੁਣ ਕੰਮ ਓਕੇ ਆ ਅਤੇ ਹੁਣ ਆਪਾਂ ਮੋੜੀਏ ਬੈਗ। ਚੈਲਿੰਗ ਚੈਲਿੰਗ ਚੈਲਿੰਗ, ਵੀ ਆਰ ਗੋਇੰਗ ਧਿਆਨ ਸੇ ਬਾਈ। ਬਹੁਤ ਜ਼ਿਆਦਾ ਡੰਡ ਆ ਯਾਰ ਰਜਾਈਨਾ ਦੇ ਵਿੱਚ, ਮੈਂ ਸੱਚੀ ਕਹਿਣਾ ਬਾਹਲੀ ਜ਼ਿਆਦਾ ਬਾਹਲੀ ਜ਼ਿਆਦਾ, ਪੁੱਛੋ ਹੀ ਨਾ ਮੈਂ ਕੀ ਦੱਸਾਂ ਤੁਹਾਨੂੰ ਹੁਣ। ਚਲੋ ਕੋਈ ਚੱਕਰ ਨਹੀਂ, ਤਿਲਕ ਦੀ ਆ ਬਾਈ ਇਹ, ਕਦੇ ਕਦੇ ਭਜਾਉਣ ਲੱਗੇ। ਲੈ ਵੀ ਯਟੋ ਪਹੁੰਚ ਗਏ ਆਪਾਂ ਫੇਰ ਹੁਣ ਯਾਰਡ ਦੇ ਵਿੱਚ, ਦੇਖਦੇ ਹਾਂ ਕੀ ਬਣਦਾ ਯਾਰ। ਠੰਡ ਚ ਨਿਕਲਣ ਦਾ ਰੌਲਾ ਬਾਹਰ, ਬਸ ਹੋਰ ਕੋਈ ਨੀ, ਮੈਨੂੰ ਆਇਆ ਆਪੇ ਕਰ ਦੇਣ, ਕੀਤਾ ਤਾਂ ਹੈ ਨੀ ਇਹਨਾਂ ਨੇ ਕੁਛ। ਦੇਖੋ ਚਲੋ ਪਹਿਲਾਂ ਆਪਾਂ ਇਹਨੂੰ ਖੜਾਈਏ ਫਿਰ ਲਾਉਂਦੇ ਹਾਂ ਹਿਸਾਬ। ਗੱਡੀ ਖੜ ਗਈ ਉਰੇ ਤਾਂ, ਕਿਆ ਕਰੇ ਟਰੱਕ ਖੜ ਗਿਆ, ਹੋਰ ਪਾਸੇ ਲਾਉਂਦੇ ਹਾਂ, ਇੱਥੇ ਹੀ ਖੜਾ ਦਿੰਦੇ ਹਾਂ, ਗੱਲ ਖਤਮ। ਲੈ ਆਪਣਾ ਹੀ ਆ ਇਹ, ਆਪਣਾ ਹੀ ਕੰਮ ਆ ਬਾਈ, ਚਲੋ ਫਿਰ ਆ ਜਾਓ। ਮੈਂ ਬਈ ਆਪਣੇ ਨਾਲ ਦੇ ਲਈ ਵੀ ਚਾਹ ਲੈ ਕੇ ਆਇਆ ਸੀਗਾ, ਬਟ ਉਹਦਾ ਸੱਤਾ ਪਿਆ, ਮੈਂ ਵੀ ਪੀ ਗਿਆ, ਉਹ ਵੀ ਦੋ ਕੱਪ ਪੀ ਲਏ। ਹੁਣ ਆਪਾਂ ਹੁਣ ਆਹ ਲੁੱਕੇ ਹੋਇਆ ਪਿਆ, ਪੁੱਛਦੇ ਹਾਂ ਯਾਰ, ਕਹਿੰਦੇ ਕਰ ਦਿਓ ਆਹ। ਦੇਖੋ ਬਾਈ ਆਈ ਐਮ ਗਿੱਲ, ਕਹਿੰਦਾ ਮੁੰਡਾ, ਕਹਿੰਦਾ ਵਾਹ ਚੱਲਿੰਗ। ਉਹ ਵੀ ਮਿੱਤਰੋ ਆਪਣਾ ਯੰਤਰ ਜਿਹਾ ਤਿਆਰ ਆ, ਠੀਕ ਆ, ਸਿਲੰਡਰ ਆ, ਭੱਠੀ ਵੀ ਕਹਿ ਸਕਦੇ ਹਾਂ, ਇਹਦੇ ਨਾਲ ਆਪਾਂ ਹੀਟ ਮਾਰਾਂਗੇ ਟ੍ਰੇਲਰ ਦੇ, ਠੀਕ ਆ, ਟਾਇਰਾਂ ਟੂਰਾਂ 'ਤੇ ਸਾਰਾ ਕੁਝ ਚੈੱਕ ਕਰਕੇ ਦੇਖਦੇ ਹਾਂ, ਤਾਂ ਹੀ ਚੱਲੂ ਮੈਨੂੰ ਲੱਗਦਾ ਭਾਫ ਦੇ ਨਾਲ, ਠੀਕ ਆ, ਦਿਖਾਉਂਦੇ ਹਾਂ ਬਾਕੀ ਤੁਹਾਨੂੰ ਜਾ ਕੇ। ਉਹ ਬਈ ਮਿੱਤਰੋ ਲਾਈਏ ਯੇ, ਚਲੋ ਬਈ ਡਨ ਡਨ ਡਨ। ਲਓ ਬਈ ਮਿੱਤਰੋ ਚੱਕ ਲਿਆ ਸਿਲੰਡਰ ਆਪਾਂ, ਕਹਿੰਦੇ ਕਰੀਏ ਟ੍ਰੇਲਰ ਸਹੀ। ਮੰਮੀ ਨੇ ਕਹਿਣਾ ਕਦੇ ਸਾਡੇ ਨਾਲ ਸਿਲੰਡਰ ਨਹੀਂ ਚਕਾਇਆ, ਉਰੇ ਚੱਕੀ ਫਿਰਦਾ। ਲੈ ਬਈ ਕਿੱਥੇ ਆ, ਆ ਰਹੀ, ਦੇਖਦੇ ਹਾਂ ਬਾਈ ਹੁਣ ਸੈੱਟ ਬੈੱਟ ਕਰਕੇ। ਦੇਖੋ ਜੰਮਿਆ ਪਿਆ ਬਾਈ ਸਾਰਾ ਕੁਛ, ਆਪਾਂ ਬਈ ਟ੍ਰੇਲਰ ਦੀਆਂ ਬ੍ਰੇਕਾਂ ਕਰਤੀਆਂ ਇਹਨਾਂ, ਅਤੇ ਹੁਣ ਦੇਖਦੇ ਹਾਂ ਹੀਟ ਊਟ ਮਾਰ ਕੇ ਜੇ ਬਣੀ ਗੱਲ ਨਾ, ਦੇਖੋ ਕਿੱਦਾਂ ਜੰਮਿਆ ਪਿਆ। ਮੈਂ ਤਾਂ ਰਾਤ ਹੀ ਸਮਝ ਗਿਆ ਸੀ ਜਦੋਂ ਆਹ ਜੁੜਿਆ ਜੜਿਆ ਦੇਖਿਆ ਨਾ, ਮੈਂ ਦੇਖੋ ਸਨੋਹ ਲੱਗੀ ਉਹ ਲੱਗੀ, ਮੈਂ ਕਿਹਾ ਇਹ ਨਹੀਂ ਆਉਣਾ ਸੈੱਟ, ਅਤੇ ਬਾਈ ਇਹ ਵੀ ਇਹਨਾਂ ਨੇ ਕੀਤਾ ਖਿੱਚ ਕੇ ਲਿਆਉਂਦਾ ਉਰੇ ਤੱਕ ਨਾ, ਇਹਨਾਂ ਨੇ ਪਹਿਲਾਂ ਜ਼ੋਰ ਮਾਰਿਆ ਕੱਲ੍ਹ, ਇਹਨਾਂ ਨੇ ਬਈ ਕੱਲ੍ਹ ਉਰੇ ਜ਼ੋਰ ਮਾਰਿਆ ਕਾਫੀ, ਇਹਨਾਂ ਤੋਂ ਆਇਆ ਨਹੀਂ ਸੈੱਟ, ਹੁਣ ਫਿਰ ਦੇਖਦੇ ਹਾਂ ਕੀ ਬਣਦਾ। ਚਲੋ ਲਾਉਂਦੇ ਹਾਂ ਹਿਸਾਬ। ਠੰਡ ਬਾਈ ਇੰਨੀ ਜ਼ਿਆਦਾ ਬਾਹਰ, ਮੈਂ ਤਾਂ ਆ ਗਿਆ ਅੰਦਰ, ਦੇਖੋ ਹੱਥ ਸੇਕ ਰਿਹਾ, ਵਾਹ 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 ਜੀ ਵਾਹ। ਦੇਖੋ ਬਈ ਹੀਟ ਨਾਲ ਪੈਣ ਲੱਗ ਗਿਆ ਫਰਕ, ਦੇਖੋ ਥੱਲੇ ਆਵਾਜ਼ ਆਉਣ ਲੱਗ ਗਈ, ਦਿਖਾਵਾਂ ਤੁਹਾਨੂੰ, ਦੇਖੋ ਬ੍ਰੇਕਾਂ ਦੀ ਆਵਾਜ਼ ਆਉਣ ਲੱਗ ਗਈ, ਹੁਣ ਹਵਾ ਦੀ ਆ ਰਹੀ ਆ ਆਵਾਜ਼, ਅਤੇ ਦੇਖੋ ਪਾਣੀ 'ਚ ਹੋ ਰਿਹਾ ਬਾਈ ਹੀਟ ਦੇ ਨਾਲ, ਉਹ ਦੇਖੋ, ਅਤੇ ਹੁਣ ਮੈਨੂੰ ਲੱਗਦਾ ਬਾਈ ਹੋ ਜਾਣਾ ਓਕੇ, ਬਾਕੀ ਲਾਉਂਦੇ ਹਾਂ ਹਿਸਾਬ। ਕੰਮ ਆ ਗਿਆ ਕੰਮ, ਹੀਟਰ ਆ ਕੰਮ ਗਿਆ ਬਈ, ਫਰਕ ਦੇਖੋ ਆ ਹੋਣ ਲੱਗ ਗਿਆ ਨਾ ਉੱਚੇ, ਪਹਿਲਾਂ ਹੀ ਨਾਲ ਲੱਗਿਆ ਹੋਇਆ ਸੀ, ਮਤਲਬ ਹੁਣ ਓਕੇ ਹੋ ਗਿਆ, ਦੇਖਦੇ ਹਾਂ, ਚਲੋ ਕਰਾਂ ਦੇਖਾਂ ਬਾਈ, ਚਲੋ ਫਿਰ ਹੋ ਗਿਆ ਹੋ ਗਿਆ। ਹੱਥ ਬਾਈ ਸੁੰਨ ਹੋ ਗਿਆ ਮੇਰਾ ਤਾਂ, ਅਤੇ ਹੁਣ ਬੈਕ ਕਰਕੇ ਦੇਖਦੇ ਹਾਂ, ਮੈਨੂੰ ਲੱਗਦਾ ਆ ਗਿਆ ਲੋਟ, ਕਹਿੰਦੇ ਨੇ ਵੀ ਬੈਕ ਕਰਕੇ ਦੇਖੀਏ, ਚਲੋ ਚਲੋ ਚਲੋ। ਨਹੀਂ ਅੱਗੇ ਨੂੰ ਕਰਕੇ ਦੇਖਦੇ ਹਾਂ ਹੁਣ, ਦੇਖੋ ਬਈ ਮੁੰਡਾ ਥੋੜ੍ਹੇ ਮਾਰ ਰਿਹਾ ਹੁਣ ਟਾਇਰਾਂ 'ਤੇ, ਮੈਨੂੰ ਲੱਗਦਾ ਵੀ ਹਜੇ ਜਾਮ ਹੀ ਨੇ, ਤੋਰਾਂ
ਚਲੋ ਉਹ ਬਈ ਮਿੱਤਰੋ ਹੋ ਗਿਆ ਓਕੇ ਸਾਰਾ ਕੁਝ ਚੱਲ ਪਿਆ ਬਟ ਹੁਣ ਮੈਨੂੰ ਲੱਗਦਾ ਰੀਫਰ ਦੇ ਵਿੱਚ ਤੇਲ ਮੁੱਕ ਗਿਆ ਸੋ ਪਹਿਲਾਂ ਸਟਾਰਟ ਕਰਨਾ ਪੈਣਾ ਰੀਫਰ ਬਾਕੀ ਚਲੋ ਦੇਖਦੇ ਆ ਜੋ ਹੋ ਗਿਆ ਟ੍ਰੇਲਰ ਸੈੱਟ ਠੀਕ ਆ ਟਾਇਰ ਟੂਰ ਹੋ ਗਏ ਓਕੇ ਤੁਰਨ ਵੀ ਲੱਗ ਗਏ ਤੇ ਹੁਣ ਰੀਫਰ ਦੇ ਵਿੱਚ ਮੁੱਕ ਗਿਆ ਬਾਈ ਤੇਲ ਠੀਕ ਆ ਰੀਫਰ ਹੋ ਗਿਆ ਬੰਦ ਰੀਫਰ ਚੱਲਣਾ ਜ਼ਰੂਰੀ ਹੈ ਨਾ ਅੰਦਰ ਉੱਦਾਂ ਦਾ ਪ੍ਰੋਡਕਟ ਹੈ ਇਹਦੇ ਵਿੱਚ ਤੇ ਹੁਣ ਆਪਾਂ ਉੱਥੇ ਚੱਲਦੇ ਹਾਂ ਪਹਿਲਾਂ ਪਾਈਏ ਤੇਲ ਤੂਰ ਪਾ ਕੇ ਨਾ ਸਟਾਰਟ ਕਰਕੇ ਫਿਰ ਹੀ ਆਪਾਂ ਨਿਕਲਾਂਗੇ ਆ ਜੋ ਅੰਦਰ ਲੈ ਕੇ ਚੱਲਦੇ ਹਾਂ ਕਹਿੰਦੇ ਬਾਹਰ ਠੰਡ ਬਹੁਤ ਆ ਮੈਂ ਕਿਹਾ ਆ ਗਿਆ गेट अपने लिए वाह लिया बी अंदर अपा इन हम अंदर कर दे सैटलमेंट जी अपने भी ट्रेलर दे रीफर दा मुक्या है तेल ते पहला आपां तेल पाउण चले उत्थों तां आपां बैग कढ लिया है ओह कहिंदे पहला तेल पाउणा पैणा तां ही रीफर चलूगा सो हुण चलदे आ नाले आपां पाउणा ट्रक दे विच वी तेल आपां चले ना डिमेंटन सो आपां फिर किते नहीं पाउणा मैं सीधा खिच्ची हो जाणा ठीक आ चलो आ चलिए पंप ते पहलां कहिंदे पंप ते आ गए हैं बई आपां इत्थे पंप ते देखो बई किन्ने ज्यादा ट्रक खड़े ने अज डैफ बई आही पंप की चलती सी मैं परसों देखा ना सारे पंप एडमिंटन तो लैके उरे तक ना सारिया दे विच डैफ ना इहदे विच ही सीगी ते अज मैनूं लगदा सारे डैफ ही पवाउण आए आ उरे बाकी देखदे हां बई डैफ ना जदों बई टैंपरेचर माइनस दे विच चले जावे ना इह डैफ हुंदियां ने फ्रीज हो जांदियां मतलब सारे पंपां ते बंद हो जांदियां किसी किसी दी खुली हुंदी आ सो इह वाले पंप ते खुली आ तां ही मैनूं लगदा इन्ने लोग ने बाकी देखदे हां बाबा सुख रखे खुली होई ना फिर तां लग जू सिरा हूँ मैं कन्फ्यूज हाँ बई इतने हैगी है डैफ आह वाली लाइन के नहीं उ तो देखो लिखा है भी डैफ हैगी सो आपा ही उरे लाइए जी उरे हुई चलो देख के आईए पहला आ जाओ आपां तां बई मान लिया मफलर मूह ते बाली ठंड जग रही है यार अज तां माइनस 50 दे विच टैंपरेचर होण करके ते देखो इधर हैगी है डैफ बई आपां इधर ही लाउने आ ठीक है इहदे मगर उधर है नहीं आ जाओ फिर अंदर बैठीए पहलां फटाफट मुंडा मिलिया बई अपन ओ मुंडा ना जेड़ा ओदा अपना ही ट्रक आ बई कहिंदा मैं वीडियो देखदा अपन नूं मिलदा हुंदा अग्गे भी गुरुद्वारा साहिब दे विच ओह कहिंदा इधर ही चलदी आ डैफ मैं ठीक आ यार चलो इहदे मगर ही लाउणे आ आपां चल जी लै बई लै ट्रक बई अपना उरे खड़ा सी ना मैं अग्गे कहिण लग्गिया फेर हो गए बई फ्रीज टायर देखो आ मुंडा बई अपना बई आ ते इह करूगा सही देखदे आ किद्दां हुंदा फेर फ्रीज हो गए यार इहदा रौला ही पै गया ਇਦਾਂ ਬਾਈ ਜ਼ੋਰ ਮਾਰਨਾ ਪੈਂਦਾ ਤਾਂ ਜਾ ਕੇ ਸੈੱਟ ਆਊ ਮੁੰਡੇ ਨੇ ਤਾਂ ਬਾਈ ਬਹੁਤ ਜ਼ੋਰ ਲਾਇਆ ਥੋੜੀਆਂ ਥੋੜੀਆਂ ਮਾਰੀਆਂ ਬਟ ਆਇਆ ਨਹੀਂ ਸੈੱਟ ਹੁਣ ਆਪਾਂ ਮਕੈਨਿਕ ਨੂੰ ਫੋਨ ਕੀਤਾ ਫੇਰ ਆਉਣਗੇ ਉਹ ਠੀਕ ਆ ਉਰੇ 2 ਮਿੰਟ ਦੇ ਹੀ ਰਾਏ ਤੇ ਕਰਨਗੇ ਕਿਉਂਕਿ ਆਪਾਂ ਤਾਂ ਰਾਹ ਦੇ ਵਿੱਚ ਖੜੇ ਆ ਦੇਖੋ ਆ ਖਾਲੀ ਹੋਇਆ ਪਿਆ ਬਾਈ ਵੀ ਨਹੀਂ ਮੋੜ ਸਕਦਾ ਦੇਵਾ ਜੱਟ ਨਹੀਂ ਖੜੇ ਨੇ ਓਕੇ ਆ ਚਲੋ ਲਾਉਣੇ ਆ ਹਿਸਾਬ ਆ ਜਾਣ ਦਵਾਈਆਂ ਨੂੰ ਫਿਰ ਆਪਾਂ ਲਾਉਣੇ ਆ ਦੇਖ ਲਓ ਕਿੱਡਾ ਕੰਮ ਹੁੰਦਾ ਬਾਈ ਟੈਂਪਰੇਚਰ ਕਿੰਨਾ ਮਾਈਨਸ ਦੇ ਵਿੱਚ ਹਜੇ ਠੀਕ ਆ ਦਿਨ ਦੇ ਵਿੱਚ ਫੇਰ ਵੀ ਠੀਕ ਲੱਗਦਾ ਰਾਤ ਨੂੰ ਤਾਂ ਇਹੀ ਠੰਡ ਇੰਨੀ ਔਖੀ ਲੱਗਦੀ ਆ ਪੁੱਛੋ ਹੀ ਨਾ ਚਲੋ ਲਾਉਣੇ ਆ ਹਿਸਾਬ ਮੈਂ ਤਾਂ ਹੁਣ ਦੇਖਿਆ ਮੇਰੀ ਟੋਪੀ ਉਹ ਪੁੱਠੀ ਸਿੱਧੀ ਜੀ ਹੋ ਗਈ ਕਿੱਥੇ ਆ ਆ ਜਾ ਇੱਥੇ ਲੈ ਬਾਬਿਓ ਓਕੇ ਆ ਹੁਣ ਦਾ ਟ੍ਰੇਲਰ ਆਪਣਾ ਰਾਹ ਦੇ ਵਿੱਚ ਖੜਾ ਬਾਈ ਉਰੇ ਮੈਂ ਗਲਤੀ ਨਾਲ ਰੋਕ ਬੈਠਿਆ ਰੋਕਣਾ ਤਾਂ ਪੈਣਾ ਹੀ ਸੀਗਾ ਮੂਰੇ ਟਰੱਕ ਸੀਗਾ ਨਾ ਚਲੋ ਦੇਖਦੇ ਆ ਹੁਣ ਕੀ ਬਣਦਾ ਆ ਫੇਰ ਹੋ ਗਿਆ ਨੀਵਾ ਦੇਖੋ ਟਾਇਰ ਉੱਪਰ ਹੋ ਗਏ ਇਹਦਾ ਉਦਾਂ ਹੀ ਆ ਸਹੀ ਹੋ ਖੜਾ ਜਿਹਨੇ ਲੱਗਣਾ ਉਹ ਲੰਘ ਜੂਗਾ ਫੋਰੋ ਫਲੈਸ਼ਰ ਲਾ ਦੇ ਸਭ ਨੂੰ ਪਤਾ ਹੀ ਆ ਵੀ ਕੀ ਚੱਲ ਰਿਹਾ ਤੇ ਰੀਫਰ ਦੇ ਵਿੱਚ ਤੇਲ ਦੇਖੋ ਬਾਈ ਜਮਾ ਹੀ ਨਹੀਂ ਸੀ ਤਾਂ ਹੀ ਰੀਫਰ ਹੋ ਗਿਆ ਬੰਦ ਹੁਣ ਕਹਿੰਦੇ ਰੀਫਰ ਤੇ ਹੀ ਮੱਥਾ ਮਾਰਨਾ ਪੈਣਾ ਤਾਂ ਜਾ ਕੇ ਸਟਾਰਟ ਹੋਣਾ ਪਹਿਲਾਂ ਤੇਲ ਪਵਾ ਲਈਏ ਖੜਾ ਦੇਖੋ ਵਿੱਚੇ ਬਹਿਨੇ ਆ ਵਿੱਚੇ ਵੀਰੇ ਨਹੀਂ ਆ ਗਏ ਬਾਈ ਫੇਰ ਹੁਣ ਕਹਿੰਦੇ ਇਹਦੇ ਵਿੱਚ ਪਾਉਣਾ ਅਲਕੋਹਲ ਅਲਕੋਹਲ ਪਾਏ ਤੇ ਇਹ ਬਾਈ ਰਹਿ ਗਿਆ ਸੀਗਾ ਪਾਉਣ ਤੋਂ ਤਾਂ ਹੀ ਮੈਨੂੰ ਲੱਗਦਾ ਫੇਰ ਹੋ ਗਈਆਂ ਬਾਕੀ ਲਾਉਣੇ ਆ ਹਿਸਾਬ ਕੀ ਬਣਦਾ ਇਦਾਂ ਚੱਕ ਦੇਵੇ ਕਹਿੰਦੇ ਜੇ ਬ੍ਰੇਕਾਂ ਹੋ ਜਾਣ ਫਰੀਜ਼ ਹੋਰ ਪਾ ਦਈਏ ਛੱਡੀ ਬਈ ਬਾਬਿਓ ਟਰਾਈ ਐਂਗਲ ਕੱਢ ਲਏ ਆਪਾਂ ਇੱਕ ਦੋ ਆਪਾਂ ਲਾ ਦਿੰਦੇ ਹਾਂ ਉਹਦੇ ਮਗਰ ਕਿਉਂਕਿ ਸਾਰੇ ਟਰੱਕ ਰੁਕੀ ਜਾਂਦੇ ਵੀ ਕੀ ਹੋ ਗਿਆ ਕਾਤੇ ਨਹੀਂ ਤੋਰਦਾ ਸੋ ਇਹਨੂੰ ਲਾ ਦਿੰਦੇ ਹਾਂ ਉਹਨਾਂ ਨੂੰ ਆਈਡੀਆ ਹੋ ਜੂ ਵੀ ਟਰੱਕ ਖਰਾਬ ਹੋ ਗਿਆ ਠੀਕ ਆ ਚਲੋ ਆ ਜਾਓ ਫਿਰ ਲੈ ਬਈ ਇੱਦਾਂ ਲਾਤਾ ਬਈ ਆਪਾਂ ਇੱਕ ਟਰਾਈ ਐਂਗਲ ਇੱਧਰ ਲਾਤਾ ਇੱਕ ਲਾਤਾ ਉਰੇ ਓਕੇ ਹੀ ਆ ਹੈ ਨਾ ਦੇਖੋ ਗੱਲਬਾਤ ਆ ਹੁਣ ਸਭ ਨੂੰ ਪਤਾ ਲੱਗ ਜੂ ਟਰੱਕ ਖਰਾਬ ਆ ਮੋੜੀ ਜਾਣਗੇ ਉੱਤੇ ਵਾਲੇ ਦੀ ਓਕੇ ਹੀ ਆ
ਅਨੋਖਾ ਸਿਲੰਡਰ ਆ ਬਾਈ, ਤੁਹਾਨੂੰ ਪਤਾ ਹੀ ਅੱਗ ਬੁਝਾਉਣੇ ਵਾਲਾ ਹੁੰਦਾ। ਮੈਨੂੰ ਮੁੰਡੇ ਕਹਿੰਦੇ ਕਹਿੰਦੇ ਆਪਾਂ ਹੀਟ ਲਾਈ ਹੋਈ ਆ ਥੱਲੇ ਟ੍ਰੇਲਰ ਦੇ ਵੀ ਅੱਗ ਉੱਗ ਲੱਗ ਸਕਦੀ ਇਹਨੂੰ ਬਾਹਰ ਲਿਆ। ਮੈਂ ਬਾਹਰ ਲੈ ਗਿਆ ਇੱਕ ਪਟਾਕਾ ਜਿਹਾ ਪਿਆ ਨਾਲ ਦਾ, ਮੁੰਡਾ ਕਹਿੰਦਾ ਚਲਾ ਦੇ ਚਲਾ ਦੇ। ਮੈਂ ਚਲਾ ਦਾ ਸਾਰੇ ਚਿੱਟਾ ਹੀ ਚਿੱਟਾ ਕਰਦਾ, ਅੱਗ ਲੱਗੀ ਵੀ ਨੀ ਸੀਗੀ, ਕਲੋਲਾਂ ਹੀ ਹੁੰਦੀਆਂ ਰਹਿੰਦੀਆਂ ਨੇ ਅੱਜ ਤਾਂ। ਤੇ ਬਾਈ ਆਹ ਸਿਲੰਡਰ ਜਿਹਾ ਤੁਹਾਨੂੰ ਪਤਾ ਸਟੋਵ ਜਿਹਾ ਹੈ ਨਾ, ਮੁੰਡੇ ਦਾ ਅੰਬੇ ਦਾ ਸੀਗਾ ਨਾ ਇਹ, ਅੰਬਾ ਆ ਰਿਹਾ ਲੈਣ, ਅੰਬਾ ਕਹਿੰਦਾ ਮੈਨੂੰ ਚਾਹੀਦਾ, ਮੈਂ ਗੇੜਾ ਲਾਉਣਾ। ਮੈਂ ਕਿਹਾ ਚੱਲ ਲੈ ਜਾ। ਸੋ ਆਪਣੇ ਕੋਲ ਤਾਂ ਹੈ ਨੀ ਇਹ, ਬਹੁਤ ਜ਼ਰੂਰੀ ਹੁੰਦਾ ਬਾਈ ਜੀ, ਜੇ ਟਰੈਕਟਰ ਖਰਾਬ ਹੋ ਜਾਵੇ ਨਾ ਫਿਰ ਬੰਦਾ ਇਹਦੇ ਨਾਲ ਹੱਥ ਸੇਕ ਲੈਂਦਾ, ਚਾਹੀਦਾ ਬਹੁਤ ਜ਼ਰੂਰੀ ਹੈ। ਬਟ ਅੱਜ ਵਾਲਾ ਗੇੜਾ ਆਪਾਂ ਨੂੰ ਇਹਦੇ ਬਿਨਾਂ ਹੀ ਲਾਉਣਾ ਪੈਣਾ, ਆਪਾਂ ਮੰਗਾਵਾਂਗੇ ਨਾ ਮਹਾਂ ਜੀ, ਮੈਂ ਲਿਆਂਦਾ ਨੀ। ਠੀਕ ਆ, ਸੋ ਲੈ ਕੇ ਫਿਰ ਅਗਲੀ ਵਾਰ ਤੁਹਾਨੂੰ ਅਗਲੀਆਂ ਵੀਡੀਓ ਦੇ ਵਿੱਚ ਰੋਟੀ ਰੁਟੀ ਬਣਾ ਕੇ ਵਿਦਾਇਆ ਕਰਾਂਗੇ। ਠੀਕ ਆ, ਚਲੋ। ਉਸ ਤੋਂ ਬਾਅਦ ਬਈ ਆਪਾਂ ਫੇਰ ਲਿਆਏ ਅੰਦਰ, ਤੇਲ ਤੂਲ ਨਹੀਂ ਪਵਾਇਆ, ਕਹਿੰਦੇ ਛੇਤੀ ਜਾੜ ਦੇ ਵਿੱਚ ਹੀ ਲੈ ਚੱਲ, ਇੱਥੇ ਮਾੜਾ ਮੋਟਾ ਤੇਲ ਪਵਾ ਲਾਂਗੇ। ਸੋ ਆਪਾਂ ਆ ਗਏ ਟਰੱਕ ਨੂੰ ਸਾਈਡ ਤੇ, ਹੁਣ ਤੋਂ ਆਪਾਂ ਲਾਈਏ ਅੰਦਰ ਇਹਨੂੰ, ਕਿਉਂਕਿ ਬਾਈ ਪਤਾ ਨਹੀਂ ਹੈ, ਕਹਿੰਦੇ ਫੇਰ ਨਾ ਰੁਕ ਜਾਵੇ ਛੇਤੀ ਕਰ। ਮੈਂ ਕਿਹਾ ਠੀਕ ਆ। ਆਪਾਂ ਬਾਈ ਟ੍ਰੇਲਰ ਅੰਦਰ ਖੜਾ ਤਾ, ਉਹ ਕਹਿੰਦੇ ਇੱਕ ਬਾਲ ਜਿਹਾ ਪੈਣਾ, ਉਹ ਪਾਉਣ ਲੱਗੇ ਨੇ। ਤੇ ਆਪਾਂ ਬਾਈ ਟਰੱਕ ਲੈ ਕੇ ਜਾਣਾ ਡੇ ਕੈਬ। ਹੁਣ ਆਪਾਂ ਇੱਕ ਪਿਕਅਪ ਕਰਨੀ ਆ, ਦੇਖੋ ਛੋਟਾ ਜਿਹਾ ਹੀ ਹੁੰਦਾ ਬਾਈ, ਇਹਦੇ ਵਿੱਚ ਪੈਣ ਪੂਣ ਵਾਲਾ ਕੋਈ ਸਿਸਟਮ ਨਹੀਂ ਹੁੰਦਾ, ਇੱਦਾਂ ਦੇ ਹੁੰਦੇ ਆ ਡੇ ਕੈਬ ਇਹ ਬਾਈ, ਲੋਕਲ ਡਿਲੀਵਰੀਆਂ ਲਈ ਹੁੰਦੇ ਆ ਨਾ। ਸੋ ਆਪਾਂ ਮੈਨੂੰ ਕਹਿੰਦੇ ਪਿਕਅਪ ਕਰਿਆ ਇੱਕ, ਮੈਂ ਕਿਹਾ ਚਲੋ ਕਰੇ ਆਉਂਦੇ ਆ, ਫਿਰ ਹੁਣ ਆਪਾਂ ਨਿਕਲਦੇ ਹਾਂ। ਠੀਕ ਆ, ਆਪਾਂ ਦੂਜੇ ਯਾਰਡ 'ਚ ਚੱਲਦੇ ਹਾਂ, ਉੱਥੋਂ ਟ੍ਰੇਲਰ ਚੱਕ ਕੇ ਫਿਰ ਪਿਕਅਪ ਕਰਕੇ ਉਸ ਤੋਂ ਬਾਅਦ ਉਹ ਚੱਕ ਕੇ ਟ੍ਰੇਲਰ, ਫਿਰ ਆਪਾਂ ਚੱਲਾਂਗੇ ਐਡਮਿੰਟਨ। ਠੀਕ ਆ, ਦੇਖੋ ਬਾਈ ਇੱਦਾਂ ਜਿੱਦਾਂ ਹੁੰਦਾ ਵਾ, ਪੂਰਾ ਗਰਮ ਆ ਬਾਈ, ਇਹ ਐਨ ਪੂਰਾ ਚੱਲ ਰਿਹਾ ਹੀਟਰ ਇਹਦਾ। ਚਲੋ ਚੱਲੀਏ ਬੰਦੇ ਨੇ ਬਾਈ, ਜੇ ਪੈਣਾ ਪੂਣਾ ਹੋਵੇ ਬਸ ਆਹੀ ਬਣਿਆ ਹੋਇਆ, ਇੱਦਾਂ ਹੀ ਬੰਦਾ ਇਹਦੇ ਵਿੱਚ ਘਰ ਨਾ ਇੱਦਾਂ ਸਿੱਧਾ ਪੈ ਸਕਦਾ। ਚਲੋ ਫਿਰ ਅੱਜ ਬਾਈ ਡੇ ਕੈਬ ਵੀ ਚਲਾ ਕੇ ਦੇਖ ਲਈਏ ਆਪਾਂ। ਆਪਾਂ ਜਾਣਾ ਇੱਥੋਂ ਲੈਫਟ, ਵਧੀਆ ਚੱਲਦੇ ਆ ਡੇ ਕੈਬ ਜਿਹਦਾ ਸਵਾਦ ਆ ਆਪਣਾ ਹੀ। ਛੋਟਾ ਜਿਹਾ ਨਿਗਾਹ ਜਿਹਾ ਦੇਖੋ, ਪਿੱਛੇ ਦੇਖ ਲਓ, ਪਿੱਛੇ ਵੀ ਦੇਖਦਾ ਯਾਰ। ਪਹੁੰਚ ਗਏ ਹਾਂ ਬਈ ਮਿੱਤਰੋ ਆਪਾਂ ਯਾਰਡ ਦੇ ਵਿੱਚ, ਅਤੇ ਆਪਾਂ ਟ੍ਰੇਲਰ ਲੈ ਕੇ ਜਾਣਾ 640 ਬਸ, ਇਹਨੂੰ ਡਰੋਪ ਕਰਨਾ ਉਰੇ ਰਜਾਇਨਾ ਦੇ ਵਿੱਚ, ਇਹ ਸਟੈਪ ਲੈ ਇੱਕ ਉੱਥੇ ਡਰੋਪ ਕਰਕੇ ਕਹਿੰਦੇ ਫਿਰ ਤੁਸੀਂ ਚਲੇ ਆਇਓ ਐਡਮਿੰਟਨ। ਆਹ ਖੜਾ ਜੀ 640 MT ਆ ਬਾਈ, ਇਹਨੂੰ ਡਰੋਪ ਕਰਨਾ ਅਤੇ ਇਹ ਵਾਲਾ ਟ੍ਰੇਲਰ ਜਾਊਗਾ ਫਿਰ ਬਿੰਨੀ ਪੈਗ ਲੋਡ ਹੋ ਕੇ। ਅਤੇ ਆਪਾਂ ਹੁਣ ਕਰਦੇ ਹਾਂ ਇਹਨੂੰ ਪੈਕ, ਬਾਈ ਬਾਹਲੀ ਸੋਹਣੀ ਲੱਗਦੀ ਹੈ ਡੇ ਕੈਬ ਜੇ ਚਲਾਉਣੀ, ਮੈਂ ਕਹਿੰਦਾ ਲੋਕਲ 'ਤੇ ਆ ਜਾਈਏ, ਲੋਕਲ ਕੰਮ ਵੀ ਕਾਫੀ ਕਰਦੇ ਹਾਂ ਆਪਣੀ ਕੰਪਨੀ ਦੇ ਵਿੱਚ ਬਾਈ। ਲੋਕਲ ਦੇ ਵਿੱਚ ਸਿਆਲਾਂ ਦੇ ਵਿੱਚ ਬਹੁਤ ਔਖਾ, ਬਾਹਰ ਨਿਕਲੋ ਫਿਰ ਡਰੋਪ ਕਰੋ ਫਿਰ ਪਿੱਕ ਕਰੋ, ਹੈ ਨਾ। ਪੱਕਾ ਜਿਹਾ ਗੇੜਾ ਹੋਵੇ ਬੜਾ ਸਾਰਾ, ਉਹ ਵਧੀਆ ਵਾ। ਲੈ ਬਾਬੇ 640 ਦੇ ਲਓ, ਗੱਲਾਂ ਗੱਲਾਂ ਦੇ ਵਿੱਚ ਮੈਨੂੰ ਬੈਕ ਵੀ ਨਹੀਂ ਸਹੀ ਲੱਗੀ, ਸਿੱਧਾ ਕਰਨ ਦੋ। ਦੇਖੋ ਬਾਈ ਕਿੰਨਾ ਸੋਹਣਾ ਦਿਖਦਾ ਨਾ ਇਹਦੇ ਵਿੱਚ, ਇੱਦਾਂ ਬਣਾ ਲਵੇ ਵੀਡੀਓ ਅਤੇ ਚਲਿੰਗ ਚਲਿੰਗ। ਲੈ ਬਈ ਹੋ ਗਿਆ ਡਨ, ਬਾਹਰ ਨਿਕਲਣਾ ਬਾਈ ਗਲਵਸ ਗਲੁਵਸ ਪਾ ਕੇ, ਉੱਦਾਂ ਨਹੀਂ ਮੈਂ ਜਾਣਾ ਚਾਹੁੰਦਾ, ਮੈਨੂੰ ਪਤਾ ਫਿਰ ਉਂਗਲੀਆਂ ਦਾ ਕੀ ਹਾਲ ਹੁੰਦਾ, ਹੈ ਨਾ। ਹੋ ਗਿਆ ਡਨ, ਚੱਲੀਏ। ਚਲੋ ਫਿਰ ਟ੍ਰੇਲਰ ਬਾਈ ਕਰ ਲਿਆ ਪਿੱਕ ਬਾਹਰ, ਇੰਨੀ ਕੁ ਜ਼ਿਆਦਾ ਠੰਡ ਆ ਨਾ ਪੁੱਛੋ ਹੀ ਨਾ, ਬਹੁਤ ਜ਼ਿਆਦਾ ਠੰਡ ਆ ਸੱਚੀ ਕਹਿਣਾ ਵਾ। ਅਤੇ ਟ੍ਰੇਲਰ ਦੇਖੋ ਆ ਹੋ ਗਿਆ, ਅਤੇ ਆਪਾਂ ਚੱਲਿਆ ਹੁਣ ਸਟੈਪਲ ਦੇ, ਇਹਨੂੰ ਡਰੋਪ ਕਰਕੇ ਫਿਰ ਆਪਾਂ ਚੱਕਣਾ ਐਡਮਿੰਟਨ ਵਾਲਾ, ਅਤੇ ਚੱਲਾਂਗੇ ਐਡਮਿੰਟਨ ਦੂਏ ਟਰੱਕ ਦੇ ਵਿੱਚ। ਠੀਕ ਆ, ਆਜੋ ਫਿਰ। ਪਹੁੰਚ ਗਏ ਹਾਂ ਬਾਬਿਓ ਆਪਾਂ, ਅਤੇ ਆਪਾਂ ਲਾਉਣਾ ਡੋਰ ਨੰਬਰ 6 'ਤੇ। ਦੇਖੋ ਇੱਦਾਂ ਹੁੰਦੇ ਆ ਸ਼ਟਰ ਜੇ ਬਣੇ, ਬਟ ਇਹਦੀ ਜਿਹੜੀ ਡੋਕ ਆ ਨਾ, ਡੋਕ ਦਿਖਾਵਾਂ, ਉਹ ਦੇਖੋ ਅੰਦਰ ਲੱਗਿਆ ਹੋਇਆ ਨਾ ਟ੍ਰੇਲਰ। ਸੋ ਆਪਾਂ ਲਾਉਣਾ 6 'ਤੇ, ਉੱਥੇ ਲਾ ਦੇਣਾ। ਠੀਕ ਆ, ਧਿਆਨ ਨਾਲ ਲਾਉਣਾ, ਮੈਂ ਚੰਗਾ ਮਿਲਦਾ ਤੁਹਾਨੂੰ ਬਾਅਦ ਦੇ ਵਿੱਚ। ਦੇਖੋ ਬਈ ਇੰਨੀ ਕੁ ਤਾਂ ਲਾਤੀ, ਮੈਂ ਕਿਹਾ ਇੱਕ ਵਾਰ ਫੇਰ ਆ ਕੇ ਪਿੱਛੇ ਦੇਖ ਜਾਵਾਂ ਵੀ ਸਹੀ ਵੀ ਆ। ਆਹ ਲੋਕੇ ਆ, ਲੈ ਬਾਬਿਓ ਓਕੇ ਆ ਡੋਕ ਉਹ। ਚਲੋ ਚੱਲੀਏ ਲਾਈਏ। ਚਲੋ ਚੈੱਕ ਬਾਬਿਓ, ਐਨ ਸੈੱਟ ਲਾ ਤੀ, ਮੈਨੂੰ ਦੇਖਿਆ ਹੀ ਨਾ ਯਾਰ, ਉੱਥੇ ਹਨੇਰਾ ਸੀਗਾ ਨਾ ਤਾਂ ਕਰਕੇ ਆਹ ਲਾ ਦੀ ਯਾਰੇ। ਲੈ ਬਈ ਹੋ ਗਿਆ ਡਨ, ਅਤੇ ਚਲੋ ਚੱਲੀ ਆ ਜਾਓ, ਕਰੀਏ ਇਹਨੂੰ ਅਨਹੁੱਕ। ਹੋ ਗਿਆ ਮਿੱਤਰੋ ਡਨ, ਕਹਿੰਦੇ ਚਲੋ ਚੱਲੀਏ ਹੁਣ ਆਪਣੇ ਯਾਰਡ ਦੇ ਵਿੱਚ, ਦੂਜਾ ਟ੍ਰੇਲਰ ਚੱਕ ਕੇ ਚੱਲੀਏ ਐਡਮਿੰਟਨ ਨੂੰ। ਹੁਣ ਖਿੱਚਦੀ ਹੈ ਕੰਮ ਬਾਈ, ਡਿਲੀਵਰੀ ਹੋਊਗੀ ਉਹਦੀ ਸਵੇਰੇ, ਬਟ ਆਪਾਂ ਤੁਰ ਪੈਣਾ ਹੁਣੇ, ਜਾ ਕੇ ਆਪਾਂ ਸੌ ਜਾਣਾ ਉੱਥੇ ਦੇਖਦੇ। ਚਲੋ ਕਹਿੰਦੇ ਰਾਈਟ ਲੈ ਲਈਏ, ਰਾਈਟ ਹੈ ਨਾ। ਯੈਸ, ਕੋਕਾ ਕੋਲਾ ਦੀ ਫੈਕਟਰੀ ਵੀ ਦੇਖ ਲਓ ਬਾਈ ਆਪਣੇ ਰਜਾਈਨਾ ਦੇ ਵਿੱਚ। ਦੇਖੋ ਕੋਕਾ ਕੋਲਾ, ਕੋਕਾ ਡਾਈਟ, ਕੋਕ ਡਾਈਟ,
ਕੋਕਾ ਕੋਲਾ ਮੰਨਦੇ ਹੋ ਫਿਰ ਰਜਾਈਨਾ ਦੇ ਵਿੱਚ ਸਭ ਕੁਛ ਆ ਕਹਿੰਦੇ ਸਭ ਕੁਛ ਨਾਇਕੀ ਨੂੰ ਕਿਉਂ ਨਹੀਂ ਵੀ ਆ ਜਾਣਾ 2027-28 ਤੱਕ ਸੋ ਹਾਂਜੀ ਬਈ ਹੋ ਗਿਆ ਟ੍ਰੇਲਰ ਆਪਣਾ ਬਿਲਕੁਲ ਸੈੱਟ ਅਤੇ ਆਪਾਂ ਆ ਗਏ ਹੁਣ ਤੇਲ ਪਾਉਣ ਠੀਕ ਆ ਡੈਫੋ ਵੀ ਪਾਉਣੀ ਆ ਤੇਲ ਵੀ ਪਾਉਣਾ ਰੀਫਰ ਦੇ ਵਿੱਚ ਵੀ ਪਾਉਣਾ ਰੀਫਰ ਬਾਈ ਥੋੜ੍ਹਾ ਜਿਹਾ ਪਾ ਕੇ ਚਲਾ ਤਾ ਪਹਿਲਾਂ ਆਪਾਂ ਚਲੇ ਗਏ ਸੀ ਨਾ ਕਿਉਂਕਿ ਇਹ ਸੈੱਟ ਨਹੀਂ ਸੀਗਾ ਇਹਦਾ ਬਈ ਇੱਕ ਵਾਲ ਪਾਇਆ ਨਵਾਂ ਠੀਕ ਆ ਬਾਲ ਬੋਲ ਜੋ ਵੀ ਹੁੰਦਾ ਵਾ ਉਹ ਪਾਇਆ ਹੁਣ ਕਹਿੰਦੇ ਕੋਈ ਪ੍ਰੋਬਲਮ ਨਹੀਂ ਆਉਂਦੀ ਜਿੱਥੇ ਮਰਜ਼ੀ ਲੈ ਜਾਓ ਮੈਂ ਕਿਹਾ ਠੀਕ ਆ ਬਾਈ ਠੰਡ ਦੇ ਵਿੱਚ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਇੱਦਾਂ ਦੀ ਠੀਕ ਆ ਇਹ 2-3 ਦਿਨ ਟ੍ਰੇਲਰ ਖੜ ਜਾਵੇ ਨਾ ਜ਼ਿਆਦਾ ਟੈਂਪਰੇਚਰ ਡਾਊਨ ਹੋਵੇ ਫਿਰ ਇੱਦਾਂ ਹੀ ਹੁੰਦਾ ਜਾਂ ਥੋੜ੍ਹੀਆਂ ਮਾਰਨੀਆਂ ਪੈਂਦੀਆਂ ਬਹੁਤ ਕੁਛ ਕਰਨਾ ਪੈਂਦਾ ਬਟ ਇਹਦਾ ਤਾਂ ਕੋਈ ਜ਼ਿਆਦਾ ਹੀ ਸਿਸਟਮ ਮਿਲਿਆ ਹੋਇਆ ਸੀ ਬਟ ਹੁਣ ਓਕੇ ਹੋ ਗਿਆ ਠੀਕ ਆ ਅਤੇ ਹੁਣ ਅਸੀਂ ਚੱਲੇ ਹਾਂ ਬਾਈ ਐਡਮਿੰਟਨ ਬਾਕੀ ਦੱਸਿਓ ਬਾਈ ਵੀਡੀਓ ਕਿੱਦਾਂ ਲੱਗੀ ਵਧੀਆ ਲੱਗੀ ਲਾਈਕ ਕਰਿਓ ਚੈਨਲ ਨੂੰ ਸਬਸਕ੍ਰਾਈਬ ਕਰਿਓ ਮਿਲਦੇ ਨੈਕਸਟ ਵੀਡੀਓ 'ਚ ਬਾਏ।